अस्सलाम वालेकुम। CSSP MS पंजाबी दी एक होर टॉपिक नाल मैं हाजिर हाँ। जदीद शायरी दा नामी ग्रामी शायर है जी मनीर नियाजी, जिन्हां नूं रूप नगर दा प्रेमी ते कालियां रातां दा मुसाफिर भी कहा जांदा है। बड़ा मुख्तलिफ अंदाज है इन्हां दा ते बड़ा सोहणा अंदाज भी है। बहुत हट के ते मुनफरिद नवेकला अंदाज इन्हां ने अपनाया है। नॉर्मली ते असी अगर गल करा सूफी शायरां दी या नॉर्मल आम शायरां दी, ते उन्होंने पंजाब दी रहतल बहतल तो ही कोई ना कोई सिंबलिज्म अख्तियार कीती है। कहिंदे ना कोई ना कोई चरखा जिवें हो गया, इंसानी जिंदगी नाल तशबीहां दित्तियां ने। बट मुनीर नियाजी ने बहुत ही नवेकला अंदाज अपनाया है, जिन्हों डर ते खौफ दी भी मैं तुहानूं थोड़ा जिहा रीकैप तो नहीं होएगा, समराइज करके दस रही हूँ कि इन्हों की शायरी है मुनीर नियाजी सब तो वक्रे क्यों ने। क्योंकि इन्होंने अपनी शायरी विच डर खौफ चुड़ेलों जिन्हों भूतों की गल की है, जड़ा इन्हों तो पहले किसी शायर ने गल नहीं की थी। इस करके इन्हों बड़ा ही कालिया रातों का मुसाफिर भी कहा जाता है, क्योंकि इन्होंने बड़ा हनेरे ते काली रात नू ते काली रात ते खौफ नू बड़ा इन्होंने एक्सप्लेन किया, ते बड़े सोहणे अंदाज च एक्सप्लेन किया। हुण इन्हां चीज़ां दा असर क्यों होंदा है, मतलब इन्हां नू कालियां रातां या चुड़ेलां जिन्हां भूतां दा क्यों इन्होंने जिक्र किया है। गल यह है जी, जदों इन्हां दी पैदाइश होंदी है शायरां दी, शायर बड़ा हसास अंदाज दा या एहसास तबीयत का मालिक होंदा है। जदों कोई भी आले दुआले इन्हां दे कोई मुश्किलात पेश आउंदियां ने, हालात जिहड़ा इन्हां दे होंदे ना, ते उहदा बड़ा इंपैक्ट होंदा है इन्हां दी शायरी उत्ते, इन्हां दी तबीयत उत्ते। इस करके मुनीर नियाजी या बाकी सारे जिन्हें भी शायर ने, उन्होंने जिहड़ी कोई तशबीहात इस्तेमाल कीतियां ने ना, दैट टू बिकॉज ऑफ कि उन्होंने उस वेले के हालात के सन। मोस्ट प्रोबेबली जंगा छिड़िया हुई सन, एंड स्पेशली प्री पार्टीशन टाइम है सब का, पाकिस्तान की पार्टीशन तो पहले, तो वह वेला तो डेफिनेटली खून खराबे का वेला, आपे धापे का वेला, मार मार धाड़ का वेला है। इस वे करके इन्हों सब की शायरी कहीं ना कहीं थोड़ू तशबीहात इश्तहारे तो सिंबलिज्म नज़र आए, कोई ना कोई चीज़ ना उन्होंने सिंबल के तौर पर दसी गई है। मुनीर नियाजी का भी उस वेले दिया वंड दिया जेड़िया ना जंग दी वंड दे वंड दी हालात उन्होंने काली रात करके ते डैनात करके ते जिन्ना पूतां करके उन्होंने एक्सप्लेन की थी। चलो जी थोड़ी जी जात पा लें इन्हों की जिंदगी से। 1947 उ जो मैं थोड़ा दसिया ने उ सारिया गलों ने 1947 मगरों शायरी की जिहड़ी नस्ल उभरी उन्होंने मुनीर नियाजी का नाँ सर्कट हुआ है। वह मौजू तो असलूब दोवों के एतबार न समाकली शायर तो नवेकला तो वक्रा है, अपने हम असर शायर तो बहुत वक्रा है। हयाती तो जाती कही जी, इन्हों का असली नाम मुहम्मद मुनीर है, तो 19 अप्रैल 1928 फतेह मुहम्मद खान के घर पिंड खानपुर जिला होशियारपुर जमे न। ठीक है, मुनीर नियाजी ने मिडली तालीम अपनी जी होशियारपुर तो ही हासिल की है, तो उस बाद जलंधर चल टुर गए ने खालसा कॉलेज तो इन्होंने FA करके श्रीनगर तो अमर सिंह कॉलेज तो BA डिग्री हासिल की है। फिर इन्होंने मुलाजमत भी कीतिया ने, फिर अदबी जहत भी इन्हों दियाँ। मुनीर नियाजी तो ना तो बड़ा ही जी मशहूर है उर्दू भी तो पंजाबी भी। इन्हों के मशहूर कलाम केड़े ने जी, तेज़ हवा और तनहा फूल उर्दू दे, माह मुनीर ते दुश्मनों के दरमियान शाम, कुल कलाम जंग में धनक, ये इनके मशहूर कलाम है। पंजाबी विच केड़े ने जी, सफ़र दी रात चार चुप चीज़ा ते रस्ता दसन वाले तारे, ए तीन कलाम कुल कलाम ने। ठीक है, इन्होंने तिना मर्ज करके कुल कलाम बनाया गया जिहड़ा साडा CSS टॉपिक है। तो असी कलैक्टिवली तिना की गल करांगे। ठीक है,
कुल कलाम बारे जी अग्गे जिहड़ियां गल्लां होवांगियां ते उन कुल कलाम विच उहनां ने सफ़र दी रात दी भी कहानियां नज़मां डालियां होईयां ने, चार चुप चीज़ां दी भी ने ते रस्ता दसण वाले तारे दे ने। सही है, हुण असीं गल करां जी मुनीर नियाज़ी दे कुल कलाम बारे की है और उहदा वेरवा करांगे असीं। मुनीर नियाज़ी साढ़े दौर दा ओह मुनफरिद ते नवेकला शायर है जिन्हें असलूब ते फिक्र ते हवाले नाल नवांपन इख्तियार करके हर पढ़न वाले नूं चौंका के रख दिता है। खास तौर पर नवी नसल मुतासर होने पर मुनीर नियाज़ी के रंग विच लिखना फखर समझती है। मुनीर नियाज़ी की कबूलियत का अंदाज इतों भी लाया जा सकता है कि अक्सर मुशायरों में मुनीर को सिफारिश फरमाइश नाल एक ही नज़म बार बार सुना सुनाया जाद्या की फरमाइश की जाती है। फरमाइशी प्रोग्राम होंगे जी, उन्होंने बार बार कहा जाता है कि तुसी एक जड़ी बड़ी मशहूर कोई नज़म हो तो बार बार पढ़ने की फरमाइश की जाती है। हूँ जी थोड़ा जहा इंट्रोड हो गया। अच्छा एक गल बाकी सिद्दीकी बारे में दसना चाहूँगी कि उन्हें तो कुछ पटवारी सी सारा शायरी ते पटवारी लहजा सी ते पटवार दे विच क्योंकि पंजाब बारे जब जो तो पंजाब ते हमला होया सिखां दा पंजाब दी वंड बारे बड़ी तकलीफां ते मुसीबतां रहियां ने ते ओ तकलीफां मुसीबतां भी उन्हां दी शायरी विच नज़र आती है। दुख दर्द सोस जी अस गल गल की थी। ठीक है कमिंग बैक टू मुनीर नियाज़ी, ए जी इमायत द शायर। इमायत हुन की होंगे जी, इमायत होंगे जी कुछ इशारे दिते जाते हैं पढ़न वाले नू, उन्हों इशारे राही मौजू की डूंगी सतह तो जानू हो जाता है। आप किसी किसी नू तुसी कोई इशारे देंदे हो कि कहें जी हूँ तुम इतों पिक कर लो तो अपना मतलब तुम आप क्डो। फॉर एग्जाम्पल वो तितलियाँ की भाल में बहुत दूर निकल गया, हूँ यह कि लगता है कि जी कोई कोई बच्चा होएगा जो तितलियाँ पढ़ता पढ़ता बहुत दूर निकल गया। कहने तो यही है ना, वो तितलियाँ की भाल में बहुत दूर निकल गया, ये शायद गुम हो गया है तितलियाँ की पिछे जाता जाता शायद गुम हो गया। बट यह की है जी, ये पुरानी चीनी शायरी विच बच्चे दी मौत ते मरसी आए। ठीक है, बच्चे दी मासूमियत ते उसके दूजे जहां टुर जाना इस नूं चंद लफ्ज़ां दे विच ढा के सोहणे अंदाज विच बयान किया गया। पंजाबी शायरी विच सलीम रहमान, सफदर मीर, अनीस नागी, अलताफ कुरैशी ते अमृता प्रीतम होरां तजरीद कोलों चोखा कम लिया है। तो इंज मुनीर नियाज़ी असलूब तो बेहद मुतासर ने। ठीक है, शायरा राही एक नवा पोइटिक मैथड जानू कराया है जिस विच एक डूंगी कैफियत पर असरारीयत लभदी है। हुण विच देखो इत पढ़न वाले ने एक इशारा दिता गया जी, वह तितलियां की भाल विच बहुत दूर निकल गया, तो सिर्फ एक इशारा दिता गया ना। हुण पढ़न वाला समझ सकता है कि जी तितलियां की भाल विच कि दूर निकल गया है, की मतलब है इहदा, यह सारी गल है। फिर आ जाओ जी इलामती निज़ाम। मुनीर नियाज़ी ने जड़ा इलामती निज़ाम अपने समाकली शायरों को बड़ा वखरा तखलीक किया है। उन्हें अपनी तखलीक की मदद नाल हासिल खास इम्तियाज से दियाँ रलदियाँ मिलदियाँ तस्वीर ने अजिहा मोल माहौल पैदा किया है जिस तू डर खौफ जंगल उजाड़ बियाबान जही फिजा जन्म लेंदी है। फिर डैना उजड़िया हवेलियाँ लहू नाल रंगियाँ कंधा ते उजाड़ रस्तिया वर्गिया शक्लां ते मंजरां नूं अलामत दे तौर ते वरत्या गया है। हुण वेखो अगर असी सोचिए सारियां गल्लां एक अनेरी रात है, खौफनाक रात है, डर वाली रात है, बट एक आम जिहा बंदा जिहड़ा ना उस रात नूं रात ही समझेगा कि जी खौफ हरास वाली रात है। बट इन्हां ने वो रात वंड दी रात नूं नाल तशबीह दित्ती है कि वह वंड दी रात तुवे ते या डैना चीकां मार दी या कंधा रंगिया गई खून नाल ते लोकां ते खून नालों कंधा रंगिया गई ने, मार धाड़ नालों कंधा रंगिया गई ने। यह सारिया गल्लां ने इहदे विच हर चीज़ नूं तुसां हिस्टरी नाल ते उहदी एक्चुअल सेंस नाल रिलेट करना है। हिजरत की गल है, वंड की गल है, ठीक है, लड़ाई झड़ाई झगड़े की गल है, यह सारिया गल्लां ने तां ही उन्होंने यह सारे अलामत पेश किए ने। हूँ जी लोग की कहते हैं जी
ਹੁਣ ਇਹਨਾਂ ਦੀ ਸ਼ਾਇਰੀ ਪੜ੍ਹਨ ਵਿੱਚ ਦੋ ਔਕੜਾਂ ਆਉਂਦੀਆਂ ਨੇ, ਉਹ ਕੀ ਨੇ? ਔਕੜਾਂ ਮਤਲਬ ਮੁਸ਼ਕਿਲਾਂ ਆਉਂਦੀਆਂ ਨੇ। ਪਹਿਲਾਂ ਤਾਂ ਇਹ ਕਿ ਜੀ ਨਜ਼ਮ ਵਿੱਚ ਪਹਿਲਾਂ ਐਸਾ ਕੋਈ ਨਿਜ਼ਾਮ ਨਹੀਂ ਸੀ ਜਿਹਦੇ ਸਾਰੇ ਸਹਾਰੇ ਅਸੀਂ ਇਸ ਨੂੰ ਸਮਝ ਸਕੀਏ, ਜਾਣ ਸਕੀਏ। ਫਿਰ ਦੂਸਰਾ ਜੀ, ਇਹਨਾਂ ਦੀ ਕੋਈ ਮਾਨਵੀ ਤਸ਼ਰੀਹ ਨਹੀਂ ਕੀਤੀ ਜਾ ਸਕਦੀ ਜਿਹਦੇ ਨਾਲ ਇਸ ਨੂੰ ਮਿਲਦੀ ਤਹਿਰੀਕ ਤੇ ਕਰਾਪੜੀਏ। ਕਿਉਂਕਿ ਕਿਸੇ ਨੇ ਵੀ ਪਹਿਲੇ ਇਹੋ ਜਿਹੀ ਸ਼ਾਇਰੀ ਕੀਤੀ ਨਹੀਂ ਤੇ ਸਾਨੂੰ ਪਤਾ ਨਹੀਂ ਲੱਗਦਾ, ਠੀਕ ਹੈ? ਤੇ ਇਸ ਵੇਲੇ ਦੀ ਇਹ ਔਕੜ ਹੈ ਕਿ ਜੀ ਸਮਝਨੇ ਪੜ੍ਹਨੇ ਵਿੱਚ ਥੋੜ੍ਹਾ ਜਿਹਾ ਮੁਸ਼ਕਿਲ ਪੇਸ਼ ਆਉਂਦੀ ਹੈ। ਹੁਣ ਇਹ ਵੇਖੋ ਜੀ, ਦੋ ਚੀਜ਼ਾਂ ਇਹਨਾਂ ਦੀਆਂ ਵਿੱਚ ਜਿਹੜਾ ਨਾ ਬੜਾ ਐਕਸਪਲੇਨੇਟਰੀ ਤਰੀਕੇ ਨਾਲ ਦੱਸਿਆ ਗਿਆ ਹੈ ਇਹਨਾਂ ਦੀ ਸ਼ਾਇਰੀ ਵਿੱਚ ਕੀ ਜੀ, ਪ੍ਰੀ ਪਾਰਟੀਸ਼ਨ ਦਾ ਟਾਈਮ ਅਤੇ ਮਾਈਗ੍ਰੇਸ਼ਨ ਦਾ ਟਾਈਮ। ਮੁਨੀਰ ਨਿਆਜ਼ੀ ਜਵਾਨੀ ਸਮੇਂ ਬੜੇ ਸਗੀਰ ਵਿੱਚ ਆਜ਼ਾਦੀ ਦੇ ਮੁਤਾਲਬੇ ਦਾ ਝੰਡਾ ਪੂਰੀ ਤਾਕਤ ਨਾਲ ਲਹਿਰਾ ਰਿਹਾ ਸੀ। ਆਦਮਜ਼ਾਦੇ ਰੱਬੀ ਨਿਆਇਤ ਦਾ ਭਾਰ ਚੁੱਕਣ ਵਾਸਤੇ ਮੌਜੂਦ ਜੰਗਲ ਅਤੇ ਖੂਨਖਾਰ ਦਰਿੰਦੇ ਬਣ ਕੇ ਸਮਾਜ ਨੂੰ ਲੁੱਟ ਰਹੇ ਸਨ। ਔਰ ਲੁੱਟ ਲੁੱਟ ਬਹਾਰ ਪਾਈ ਹੋਈ ਸੀ, ਲੁੱਟ ਮਾਰ ਸੀ, ਆਪਾ ਧਾਪੀ ਦਾ ਵੇਲਾ ਸੀ, ਅਤੇ ਉਹ ਸਾਰਾ ਤਕਲੀਫਾਂ ਦਾ ਵੇਲਾ ਸੀ। ਨੈਕਸਟ ਕੀ ਹੈ ਜੀ? ਅੱਛਾ, ਅਗਲਾ ਆਉਂਦਾ ਜੀ ਉਹਨਾਂ ਦਾ ਦੂਸਰਾ ਤਜਰਬਾ ਹੈ ਜੀ, ਹਿਜਰਤ ਅਤੇ ਹਿਜਰਤ ਦੇ ਮੌਕੇ 'ਤੇ ਜ਼ੁਲਮ ਅਤੇ ਵਾਦ ਦੇ ਹਾਲਾਤ ਦੀ ਗੱਲ ਕਰਦੇ ਨੇ। ਮੁਨੀਰ ਨਿਆਜ਼ੀ ਨੇ ਇੱਕ ਤਾਂ ਅਹਿਸਾਸ ਕੈਮਰੇ ਨਾਲ ਵੇਖਿਆ ਸ਼ੇਰ ਨੂੰ, ਅਤੇ ਸ਼ੇਰ ਦੇ ਕਾਲੇ ਵਿੱਚ ਨਜ਼ਮਾ ਕੇ ਜਿਹੜੀ ਤਸਵੀਰ ਉਭਾਰੀ ਹੈ। ਦੂਸਰਾ, ਉਹਨਾਂ 'ਚ ਆਮ ਤਸਵੀਰ ਵਿੱਚ ਫਰਕ ਹੈ ਕਿ ਮੁਨੀਰ ਦੀਆਂ ਤਸਵੀਰਾਂ ਬੋਲਦੀਆਂ ਅਤੇ ਗੱਲਾਂ ਕਰਦੀਆਂ ਨੇ। ਜਿਵੇਂ ਬਖਾਲੀ ਦਿੰਦਾ, ਇਹ ਵੇਖੋ ਸਫ਼ਰ ਦੀ ਰਾਤ ਵਿੱਚ ਨਜ਼ਮ ਹੈ ਅਤੇ ਉਹਦੇ ਵਿੱਚ ਹੈ ਇੱਕ ਪੱਕੀ ਰਾਤ। ਕੀ ਕਹਿੰਦੇ ਨੇ ਜੀ, ਘਰ ਦੀਆਂ ਕੰਧਾਂ ਉੱਤੇ ਦਿਸਣ ਛਿੱਟਾਂ ਲਾਲ ਫੁਆਰ ਦੀਆਂ, ਘਰ ਦੀਆਂ ਕੰਧਾਂ ਉੱਤੇ ਦਿਸਣ ਛਿੱਟਾਂ ਲਾਲ ਫੁਆਰ ਦੀਆਂ, ਅੱਧੀ ਰਾਤੀ ਬੂਹੇ ਖੜਕਣ ਡੈਨਾ ਚੀਕਾਂ ਮਾਰਦੀਆਂ। ਸੱਪ ਦੀ ਸ਼ੂਕਰ ਗੂੰਜੇ ਜਿਵੇਂ ਗੱਲਾਂ ਗੁੱਜੇ ਪਿਆਰ ਦੀਆਂ, ਸੱਪ ਦੀ ਸ਼ੂਕਰ ਗੂੰਜੇ ਜਿਵੇਂ ਗੱਲਾਂ ਗੁੱਜੇ ਪਿਆਰ ਦੀਆਂ, ਇੱਧਰ ਉੱਧਰ ਲੁਕ ਲੁਕ ਹੱਸਣ ਸ਼ਕਲਾਂ ਸ਼ਹਿਰੋਂ ਪਾਰ ਦੀਆਂ, ਰੂਹਾਂ ਵਾਂਗੂ ਕੋਲੋਂ ਲੰਘਣ ਮਹਿਕਾਂ ਬਾਸੀ ਹਾਰ ਦੀਆਂ, ਕਬਰਿਸਤਾਨ ਦੇ ਰਸਤੇ ਦੱਸਣ ਕੂਕਾਂ ਪਹਿਰੇਦਾਰ ਦੀਆਂ। ਵੇਖੋ ਉਹਦੇ ਵਿੱਚ ਇਹਨਾਂ ਨੇ ਐਸੀ ਨਤੀਜੇ ਵਿੱਚ ਅਸੀਂ ਆਪੜਦੇ ਨੇ ਜੀ, ਸ਼ੇਰ ਚੀਤੇ ਬਗਲੇ ਅਤੇ ਸੱਪ ਦੀਆਂ ਲਾਮਤਾਂ ਉਹਨਾਂ ਨੇ ਦਰਿੰਦਾ ਸਿਫਤ ਬੰਦੀਆਂ ਲਈ ਵਰਤੀਆਂ ਨੇ, ਜਿਹਨਾਂ ਹੱਥੋਂ ਇਨਸਾਨੀ ਕਦਰਾਂ ਤੋਂ ਬਹੁਤ ਅਤੇ ਇਨਸਾਨੀ ਸਮਾਜ ਦਾ ਸਕੂਨ ਬਰਬਾਦ ਕਰ ਦਿੱਤਾ ਹੈ। ਅਤੇ ਫਿਰ ਦੂਸਰਾ ਜੀ, ਬਦਰੂਹਾਂ ਚੁੜੇਲਾਂ ਡੈਨਾਂ ਭੂਤ ਅਤੇ ਬਦਸ਼ਕਲ ਬਲਾਵਾਂ ਅਤੇ ਸੱਪਾਂ ਵਗੈਰਾ ਜਿਹੜੇ ਨਾ, ਉਹਨਾਂ ਦੀ ਵੀ ਤਸਵੀਰ ਉਭਰਦੀ ਹੈ, ਜਿਹੜਾ ਉਹਨਾਂ ਨੂੰ ਹਕੀਕਤ ਵਿੱਚ ਉਹਨਾਂ ਸਮਾਜ ਦੁਸ਼ਮਣ ਅਨਾਸਰ ਤੋਂ ਤਸ਼ਬੀਹ ਦਿੱਤੀ ਹੈ, ਜਿਹੜੇ ਮਾਸ਼ਰੇ ਨੂੰ ਦੀ ਹਵੇਲੀਆਂ ਨੂੰ ਮਸਕ ਕਰ ਦਿੰਦੇ ਨੇ, ਮਾਸ਼ਰੇ ਨੂੰ ਤਬਾਹ ਕਰ ਦਿੱਤੇ ਨੇ, ਪੱਕੇ ਮਕਾਨਾਂ ਵਿੱਚ ਤਬਦੀਲ ਕਰਨ ਲਈ ਦਿਨ ਰਾਤ ਮਸਰੂਫ ਰਹਿੰਦੇ ਨੇ। ਫਿਰ ਜੀ, ਸਿੰਬਲਿਜ਼ਮ ਤਹਿਰੀਕ ਹੈ ਜਿਹੜੀ ਖੂਨੀ ਕਦਰਾਂ ਤੋਂ ਬਚਾਉਣ ਲਈ ਯੂਰਪ ਵਿੱਚ ਰਮਜ਼ੀਆ ਲਾਮਤੀ ਤਹਿਰੀਰ ਦੀ ਵਜ੍ਹਾ ਤੋਂ ਬਣੀ ਸੀ। ਅਤੇ ਮੁਨੀਰ ਦਾ ਇਹ ਖੌਫ ਜ਼ਾਤੀ ਨਹੀਂ ਹੈ, ਬਜਾਏ ਇਹਨਾਂ ਦੇ ਜ਼ਾਤ ਦੇ ਬਜਾਏ ਇਹਨਾਂ ਦਾ ਖੌਫ ਸਮਾਜੀ ਖੌਫ ਹੈ ਕਿ ਸਮਾਜ ਨੂੰ ਤਬਾਹ ਕਰਨ ਵਾਸਤੇ ਉਹਨਾਂ ਦੀ ਕੋਸ਼ਿਸ਼ ਵੀ ਰਹੀ ਹੈ, ਅਤੇ ਉਹਨਾਂ ਦਾ ਜਿਹੜਾ ਖੌਫ ਹੈ ਉਹ ਸਮਾਜ ਵਾਸਤੇ ਹੈ, ਆਪਣੇ ਵਾਸਤੇ ਨਹੀਂ ਉਹਨਾਂ ਦਾ। ਇੱਕ ਹੋਰ ਨਜ਼ਮ ਹੈ ਜੀ, ਸਫ਼ਰ ਦੀ ਰਾਤ ਵਿੱਚ ਉਹਨਾਂ ਕਿਹਾ, ਸਿਰ 'ਤੇ ਘੁੱਪ ਹਨੇਰ 'ਤੇ ਧਰਤੀ ਉੱਤੇ ਕਾਲ, ਪੈਰੀ ਕੰਡੇ ਜ਼ਹਿਰ ਦੇ ਲਹੂ ਵਿੱਚ ਬੱਜੇ ਬਵਾਲ, ਯਤਨ ਕਰੋ ਕੁਛ ਦੋਸਤੋ ਤੋੜੋ ਮੌਤ ਦਾ ਜਾਲ, ਫੜ ਮਰਲੀ ਹੋਏ ਰਾਂਝਿਆ ਕੱਢ ਕੋਈ ਤਿੱਖੀ ਤਾਨ, ਮਾਰ ਕੋਈ ਤੀਰਾ ਵੇ ਮਿਰਜ਼ਿਆ ਖਿੱਚ ਕੇ ਵੱਲ ਅਸਮਾਨ। ਤੁਹਾਨੂੰ ਪਤਾ ਮਿਰਜ਼ਾ ਸਾਹਿਬਾਂ ਦੀ ਕਹਾਣੀ ਵੀ ਹੈ ਅਤੇ ਹੀਰ ਰਾਂਝੇ ਦੀ ਵੀ ਕਹਾਣੀ ਹੈ, ਅਤੇ ਉਹਨਾਂ ਨੇ ਦੋਵਾਂ ਨੂੰ ਮੁਖਾਤਬ ਕਰਕੇ ਕਿਹਾ ਜੀ ਕੁਝ ਕਰੋ, ਮਾਸ਼ਰੇ ਦੇ ਵਿਗਾੜ ਵਾਸਤੇ ਕੁਛ ਕਰੋ, ਉਹਦਾ ਉਹਨੂੰ ਠੀਕ ਕਰਨ ਵਾਸਤੇ ਕੁਛ ਕਰੋ, ਠੀਕ ਹੈ? ਇਸ ਦੀ ਨਜ਼ਮ ਦਾ ਅਹਿਸਾਸ ਹੁੰਦਾ ਹੈ ਜੀ, ਮੁਨੀਰ ਨਿਆਜ਼ੀ ਇਸ ਦੁਨੀਆਂ ਦਾ ਜੀਵਨ ਵਰਤਾ ਕਬੂਲ ਨਹੀਂ ਹੈ ਉਹਨਾਂ ਨੂੰ, ਜਹਾਨ ਜਾਨ ਨੂੰ ਤਖਲੀਕ ਕਰਨ ਦੀ ਫਿਕਰ ਵਿੱਚ ਹੈ,
ਜਿੱਥੇ ਇਨਸਾਨ ਹਰ ਕਿਸਮ ਦੀ ਪਾਬੰਦੀ ਤੋਂ ਆਜ਼ਾਦ ਹੋ ਜਾਵੇ, ਇਸ ਕਰਕੇ ਵੀ ਇੱਥੋਂ ਤੀਕਰ ਵੀ ਕਿ ਮੌਤ ਤੋਂ ਵੀ ਉਹ ਆਜ਼ਾਦ ਹੋ ਜਾਵੇ। ਠੀਕ ਹੈ, ਇਹ ਉਹਨਾਂ ਦੀ ਸਾਰੀਆਂ ਅਲਾਮਤ ਦੀ ਗੱਲ ਸੀ। ਫਿਰ ਨੈਕਸਟ ਪੁਆਇੰਟ ਹੈ ਜੀ ਯੂਰਪੀ ਤਹਿਜ਼ੀਬ ਦਾ ਸਿੰਬਲਿਜ਼ਮ ਦੀ ਗੱਲ ਅਸੀਂ ਕਰਦੇ ਹਾਂ। ਸਿੰਬਲਿਜ਼ਮ ਬਾਰੇ ਕਹਿੰਦੇ ਜੀ ਬਹੁਤ ਮੁਤਾਸਿਰ ਨੇ ਯੂਰਪ ਦੇ ਜਿਹੜਾ ਸਿੰਬਲਿਜ਼ਮ ਸੀ। ਸਿੰਬਲਿਜ਼ਮ ਤਹਿਰੀਕ ਫਰਾਂਸ ਤੇ ਯੂਰਪ ਦੇ ਦੂਜੇ ਮੁਲਕਾਂ ਵਿੱਚ ਇਸ ਲਈ ਸ਼ੁਰੂ ਹੋਈ ਸੀ ਕਿ ਤੇ ਹਯਾਤੀ ਦੀਆਂ ਸਾਰੀਆਂ ਕਦਰਾਂ ਨੂੰ ਉਨੀ ਕਦਰਾਂ ਹੜੱਪ ਕਰ ਰਹੀ ਸਨ ਤੇ ਇਹਨਾਂ ਨੂੰ ਬਚਾਉਣ ਲਈ ਰਮਜ਼ੀਆਂ ਤੇ ਇਲਾਕਾਈ ਤਹਿਰੀਰ ਨੇ ਜਨਮ ਲਿਆ। ਤੇ ਇਹ ਅਲਾਮਤਾਂ ਜ਼ਹਿਨੀ ਹੈਜਾਨ ਨੂੰ ਸਮਝਣ ਵਾਸਤੇ ਤੇ ਉਹਨਾਂ ਨੂੰ ਬਚਾਵਣ ਵਾਸਤੇ ਮਦਦ ਦਿੰਦੀਆਂ ਨੇ। ਮੁਨੀਰ ਨਿਆਜ਼ੀ ਹੋਰਾਂ ਦੀਆਂ ਇਹ ਅਲਾਮਤਾਂ ਜ਼ਿੰਦਗੀ ਦੇ ਬਦਲਦੇ ਤੇ ਹੋਏ ਸ਼ਊਰ ਦੀ ਗਮਾਜ਼ੀ ਕਰਦੀਆਂ ਨੇ। ਸ਼ੱਕ ਤੇ ਸ਼ੁਬੇ ਦੀ ਫਿਜ਼ਾ ਉਹਨਾਂ ਨੂੰ ਧੁੰਦਲੇ ਮੁਸਤਕਬਿਲ ਵੱਲ ਵੇਖਣ ਹੀ ਨਹੀਂ ਦਿੰਦੀ। ਠੀਕ ਹੈ, ਇਹਦੇ ਬਾਰੇ ਉਹਨਾਂ ਕੀ ਗੱਲ ਕੀਤੀ ਜੀ, ਗੂੜੇ ਬੱਦਲ, ਸ਼ੂਕਦੀਆਂ ਵਾਵਾਂ, ਕਾਲੇ ਕੱਠਨ ਪਹਾੜ, ਮਹਿੰਦੀ ਵਰਗੇ ਲਾਲ, ਹਰੇ ਥੋੜ ਦੀਵਾਰ, ਡੱਬ ਖੜੱਬਾ ਜਿਸਮ ਮੌਸਦਾ, ਮੁਖੜਾ ਵਾਂਗ ਬਹਾਰ, ਹੱਥ ਦੇ ਇਸ਼ਾਰੇ ਨਾਲ ਬੁਲਾਵੇ ਚੇਤੇ ਵਰਗੀ ਨਾਰ, ਮੇਰੇ ਲਹੂ ਦੀ ਬੂਨੇ ਉਹਨੂੰ ਦਿੱਤਾ ਇੰਜ ਖਿਲਾਰ, ਮੇਰੇ ਲਹੂ ਦੀ ਬੂਹ ਨੇ ਉਹਨੂੰ ਦਿੱਤਾ ਇੰਜ ਖਿਲਾਰ, ਜਿਵੇਂ ਦੁਸ਼ਮਣ ਦੇ ਹੱਥਾਂ ਵਿੱਚ ਫੜੀ ਹੋਈ ਤਲਵਾਰ। ਅੱਖਾਂ ਸੁਨੀਆਂ ਤੀਰ ਕਜ਼ਾ ਦੇ ਚੱਲਣ ਨੂੰ ਤਿਆਰ। ਵੇਖੋ, ਇੱਕ ਵਹਿਸ਼ੀ ਔਰਤ ਹੈ, ਸਫ਼ਰ ਦੀ ਰਾਤ ਵਿੱਚ ਇਹਨਾਂ ਨੇ ਵਹਿਸ਼ੀ ਔਰਤ ਬਾਰੇ ਗੱਲ ਕੀਤੀ। ਪਰ ਇਹ ਕੀ ਹੈ ਜੀ, ਤੇ ਸਿੰਬਲਿਜ਼ਮ ਤਹਿਰੀਕ ਬਾਰੇ ਹੈ, ਕਹਿਣ ਨੂੰ ਇਹ ਵਹਿਸ਼ੀ ਔਰਤ ਬਾਰੇ ਗੱਲ ਹੈ, ਲੇਕਿਨ ਇਹਦੀ ਥੀਮ ਕੀ ਹੈ ਜਾਂ ਸੋਚ ਕਿਹੜੀ ਹੈ ਜੀ, ਫਰਾਂਸ ਦੀ ਜਾਂ ਯੂਰਪ ਦੀ ਸਿੰਬਲਿਜ਼ਮ। ਠੀਕ ਹੈ, ਮਨੀਰ ਨਿਆਜ਼ੀ ਹੋਰਾਂ ਦੀ ਨਜ਼ਮ ਪਹਿਲੇ ਬੱਦਲ ਦੀ ਰਾਤ ਨੂੰ ਪ੍ਰੋਫੈਸਰ ਸਰਫਰਾਜ਼ ਹੁਸੈਨ ਕਾਜ਼ੀ ਹੋਰਾਂ, ਇਸ ਦਾ ਅਨਵਾਨ ਉਥਰਵਾਂ ਭਰੀ ਹਯਾਤੀ ਰੱਖ ਕੇ ਮਾਹੌਲ ਨੂੰ ਯਕਸਰ ਬਦਲ ਦਿੱਤਾ ਹੈ। ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਜੀ, ਸ਼ਾਇਰ ਕਿਵੇਂ ਆਪਣੀ ਮੰਜ਼ਿਲ 'ਤੇ ਆਪੜਨ ਲਈ ਸਰ ਤੋੜ ਕੋਸ਼ਿਸ਼ ਕਰਦਾ ਹੈ। ਇਸ ਜ਼ਮਾਨਾ ਉਹਦੇ ਉੱਤੇ ਬਿਜਲੀਆਂ ਗਿਰਾਉਂਦਾ ਹੈ, ਪਰ ਉਹ ਪੱਥਰ ਤਰੋੜਨ ਵਾਲੇ ਬੁੱਢੇ ਵਾਂਗਰ ਆਪਣੀਆਂ ਮੰਜ਼ਿਲਾਂ ਦੀ ਤਲਾਸ਼ ਵਿੱਚ ਟੁਰਦਾ ਰਹਿੰਦਾ ਹੈ। ਤੜਫਿਆ ਜ਼ਹਿਰੀ ਸੱਪ ਦੇ ਵਾਂਗੂ ਬਿਜਲੀ ਦਾ ਲਸ਼ਕਾਰਾ, ਕਾਲਾ ਬੱਦਲ ਗੱਜਣ ਲੱਗਾ ਜਿਵੇਂ ਕੋਈ ਨਗਾੜਾ। ਇਹ ਵੀ ਪਹਿਲੇ ਬੱਦਲ ਦੀ ਰਾਤ ਵਿੱਚ ਸਫ਼ਰ ਦੀ ਰਾਤ ਦੀ ਨਜ਼ਮ। ਠੀਕ ਹੈ, ਫਿਰ ਆ ਜਾਂਦੇ ਹਾਂ ਅਸੀਂ ਜੀ ਫੋਰਥ ਪੁਆਇੰਟ ਜਿਹੜਾ ਹੈ ਜੀ, ਨਰਗੀਸੀਅਤ ਦਾ ਪਹਿਲੂ। ਨਰਗੀਸੀਅਤ ਹੁੰਦਾ ਹੈ ਜੀ ਆਪਣੇ ਨਾਲ ਪਿਆਰ ਕਰਨਾ, ਆਪਣੇ ਆਪ ਨੂੰ ਪਿਆਰ ਕਰਨਾ। ਜੈਸੇ ਇੰਗਲਿਸ਼ 'ਚ ਅਸੀਂ ਕਹੀਏ ਤਾਂ ਸੈਲਫ ਓਬਸੈਸ਼ਨ ਜਾਂ ਸੈਲਫ ਸੈਂਟਰਡ ਜਿਹੜਾ ਬੰਦਾ ਹੁੰਦਾ ਹੈ। ਨਰਗੀਸੀਅਤ ਯੂਨਾਨੀ ਦਿਓ ਮਾਲਾਈ ਅਲਾਮਤ ਨੂੰ ਉਰਦੂ ਅਤੇ ਫਾਰਸੀ ਦੇ ਵਿੱਚ ਚਸ਼ਮਹਿਰਾ ਆਖਿਆ ਜਾਂਦਾ ਹੈ, ਜਿਹੜਾ ਮਤਲਬ ਹੈ ਅਜਿਹੀ ਸ਼ਖਸ ਅਤੇ ਉਹਦੀ ਸ਼ਖਸੀਅਤ ਜਿਹੜੀ ਆਪਣੇ ਆਪ 'ਤੇ ਆਸ਼ਿਕ ਹੋਵੇ। ਨਰਗੀਸੀਅਤ ਵਿੱਚ ਆਪਣੀ ਜ਼ਾਤ ਦੀ ਅਹਿਮੀਅਤ ਅਤੇ ਉਸ ਦਾ ਅਹਿਸਾਸ ਬੜੀ ਸ਼ਿੱਦਤ ਨਾਲ ਮਹਿਸੂਸ ਕੀਤਾ ਜਾਂਦਾ ਹੈ। ਜ਼ਾਤ ਨੂੰ ਮਰਕਜ਼ ਅਤੇ ਦੂਜਿਆਂ ਨੂੰ ਮੁਹਤਾਜ ਤਸੱਵਰ ਕਰਨ ਨਾਲ ਰੁਮਾਨਵੀ ਮਾਹੌਲ ਪੈਦਾ ਹੁੰਦਾ ਹੈ। ਉਰਦੂ ਵਿੱਚ ਮਿਰਜ਼ਾ ਗਾਲਿਬ ਕੋਲ ਚੌਖਾ ਸੀ ਅਤੇ ਪੰਜਾਬੀ ਵਿੱਚ ਮੁਨੀਰ ਨਿਆਜ਼ੀ ਨੂੰ ਆਪਣੇ ਜ਼ਾਤ ਦਾ ਚੌਖਾ ਅਹਿਸਾਸ ਹੈ। ਇਹਦੇ ਲਈ ਉਹਦੀਆਂ ਨਜ਼ਮਾਂ ਆਪਣੇ ਆਪ ਨਾਲ ਗੱਲਾਂ, ਤਰੀਆ ਚਲੱਤਰ, ਕੱਲ੍ਹ ਦੀ ਗੱਲ, ਦੋਇਆ, ਬੱਚਿਆਂ ਵਰਗੀਆਂ ਹਰਕਤਾਂ ਅਤੇ ਪੁਰਾਣੀਆਂ ਗੱਲਾਂ ਵੇਖੀਆਂ ਜਾ ਸਕਦੀਆਂ ਨੇ। ਚਾਰ ਚੁੱਪ ਚੀਜ਼ਾਂ ਵਿੱਚੋਂ ਨਜ਼ਮ ਮੇਰੀ ਆਦਤ ਵਿੱਚ, ਵੇਖੋ ਸ਼ੇਰ, ਕਦੇ ਨਾ ਰੁਕ ਕੇ ਕੰਢੇ ਕੱਢੇ ਜ਼ਖਮ, ਕਦੇ ਨਾ ਸੀਤਾ ਮੈਂ, ਕਦੇ ਨਾ ਪਿੱਛੇ ਮੁੜ ਕੇ ਤੱਕਿਆ, ਕੂਦ ਜਦੋਂ ਵੀ ਕੀਤਾ ਮੈਂ। ਫਿਰ ਆਪਣੇ ਆਪ ਨਾਲ ਗੱਲਾਂ ਦੀ ਇਹ ਮਿਸਾਲ ਹੈ। ਸੁਣਨੀ ਕੁੜੀਏ, ਰੰਗਾਂ ਦੀ ਪੁੜੀਏ, ਮੈਂ ਟੁਰ ਜਾਵਾਂਗਾ, ਮੁੜ ਕੇ ਨਹੀਂ ਆਵਾਂਗਾ, ਫਿਰ ਪਛਤਾਵੇਂਗੀ, ਹੱਸ ਕੇ ਬੁਲਾਵੇਂਗੀ, ਰੋ ਕੇ ਬੁਲਾਏਂਗੀ, ਫਿਰ ਵੀ ਨਹੀਂ ਆਵਾਂਗਾ, ਉੱਚੇ ਆਸਮਾਨਾਂ ਦਾ ਤਾਰਾ ਬਣ ਜਾਵਾਂਗਾ, ਦੂਰ ਦੂਰ ਰਵਾਂਗਾ ਅਤੇ ਤੈਨੂੰ ਤੜਫਾਵਾਂਗਾ। ਨਰਗੀਸੀਅਤ ਦੇ ਤਸੱਵਰ ਮੁਨੀਰ ਨਿਆਜ਼ੀ ਨਾਲ ਨੱਥੀ ਨਹੀਂ ਸਗੋਂ ਦੁਨੀਆਂ ਦੇ ਹਰ ਵੱਡੇ ਫਨਕਾਰ ਦੀ ਸ਼ਖਸੀਅਤ ਵਿੱਚ ਰੰਗ ਵਿਖਾਲੀ ਦਿੰਦਾ ਹੈ। ਨੈਕਸਟ ਆ ਜਾਓ ਜੀ ਇਸ਼ਕ, ਜਿਹੜਾ ਹਕੀਕਤ ਪਸੰਦਾਨਾ ਤਸੱਵਰ ਇਹਨਾਂ ਨੇ ਕਿਹਾ ਜੀ। ਪੁਰਾਣੀ ਸ਼ਾਇਰੀ ਵਿੱਚ ਮਹਿਬੂਬ ਦਾ ਵਿਛੋੜਾ ਅਤੇ ਰੱਖਾਪਨ ਵੱਡਾ ਮਾਰੂ ਅਤੇ ਮਹਿਬੂਬ ਦੇ ਇਸ਼ਕ ਦੇ ਯਾਦ ਨੂੰ ਸੀਨੇ ਨਾਲ ਲਾ ਕੇ ਜ਼ਿੰਦਗੀ ਦਾ ਹਾਸਿਲ ਸਮਝ ਲੈਂਦਾ।
ਲਿਆ ਜਾਂਦਾ ਸੀ। ਮੁਨੀਰ ਨਿਆਜ਼ੀ ਕਿਹਾ ਕਿ ਜੀ ਇਸ਼ਕ ਨੂੰ ਉਹਨਾਂ ਨੇ ਹਕੀਕਤ ਪਸੰਦ ਵਾਂਗਰ ਹਯਾਤੀ ਦਾ ਹਿੱਸਾ ਸਮਝਿਆ, ਸਗੋਂ ਹਯਾਤੀ ਨਹੀਂ ਸਮਝਿਆ, ਪੂਰੀ ਹਯਾਤੀ ਨਹੀਂ ਆਖਦਾ, ਉਹ ਸਿਰਫ ਇੱਕ ਹਯਾਤੀ ਦਾ ਬਾਪ ਸਮਝਦਾ ਹੈ। ਇਸ਼ਕ ਵਿੱਚ ਨਾਕਾਮ ਹੋਣ ਤੋਂ ਉਹ ਦੁਨੀਆ ਨਹੀਂ ਛੱਡਦਾ, ਉਹ ਸਮੇਂ ਅਤੇ ਵਸੇਬ ਦੀਆਂ ਔਕੜਾਂ ਨੂੰ ਔਕੜਾਂ ਤੋਂ ਵੀ ਜਾਣੂ ਹੈ ਅਤੇ ਉਹਨਾਂ ਨੂੰ ਵੀ ਖੁੱਲ੍ਹੇ ਮੱਥੇ ਕਬੂਲਦਾ ਹੈ। ਸਫ਼ਰ ਦੀ ਰਾਤ ਵਿੱਚ ਇਹਨਾਂ ਨੇ ਇੱਕ ਨਜ਼ਮ ਕਹੀ ਹੈ ਜੀ, ਲਹੂ ਵਾਲੇ ਹੱਥ। ਉਹਦੇ ਵਿੱਚ ਉਹ ਕਹਿੰਦੇ ਨਾ, ਜਦੋਂ ਦਾ ਉਸ ਦਾ ਵਿਆਹ ਹੋਇਆ ਹੈ, ਅੱਜ ਉਹ ਮੁੜ ਕੇ ਆਈ ਹੈ, ਜਿਵੇਂ ਕੋਈ ਵਿਛੜੀ ਰੂਹ ਆਸਮਾਨ ਨੂੰ ਉੱਡ ਕੇ ਆਈ ਹੈ। ਠੀਕ ਹੈ, ਫਿਰ ਉਹਨਾਂ ਨੇ ਬੇਮਾਉਨੀਅਤ ਦਾ ਵੀ ਅਸਰ ਸ਼ੋਅ ਕੀਤਾ, ਮਗਰਬੀ ਤਹਿਰੀਕ ਬੇਮਾਉਨੀਅਤ ਦਾ ਅਸਰ। ਕਹਿੰਦੇ ਨੇ ਜੀ, ਮਗਰਬੀ ਮੁਨੀਰ ਨਿਆਜ਼ੀ ਮਗਰਬੀ ਬੇਮਾਉਨੀਅਤ ਦੀ ਤਹਿਰੀਕ ਤੋਂ ਵੀ ਮੁਤਾਸਰ ਹੈ, ਅਤੇ ਜਿਹਦੇ ਅਲਬਰਟ ਕਾਮਿਊ ਨੇ ਫਸਤਾ ਅਸਤੂਰ ਵਿੱਚ ਵਡਾਲੀ ਸਵਾਦਲੀ ਤਰਜਮਾਨੀ ਕਰਕੇ ਆਖਿਆ ਕਿ ਜੀ, ਤਰੱਕੀ ਦਾ ਖਿਆਲ ਨਿਰਾ ਵਹਿਮ ਆਏ। ਮਤਲਬ ਮੈਂ ਬੇਮਾਉਨੀਅਤ ਦੀ ਗੱਲ ਕੀਤੀ, ਜੋ ਉਹਨੇ ਕਿਹਾ ਜੀ, ਮਗਰਬੀ ਤਹਿਰੀਕ ਜੀ ਬੜੀ ਬੇਮਾਉਨੀਅਤ ਵਾਲੀ ਤਹਿਰੀਕ ਹੈ ਨਾ, ਉਹ ਮੀਨਿੰਗਲੈਸ ਤਹਿਰੀਕ ਹੈ, ਤਰੱਕੀ ਦਾ ਖਿਆਲ ਮੀਨਿੰਗਲੈਸ ਹੈ, ਮੇਰਾ ਵਹਿਮ ਹੈ। ਇਸ ਤਰੀਕੇ ਦਾ ਮਿਡਲਾ ਖਿਆਲ ਹੈ ਕਿ ਇਨਸਾਨੀ ਹਯਾਤੀ ਦੇ ਕੋਈ ਮਾਇਨੇ ਨਹੀਂ, ਅਤੇ ਇਹ ਸਿਰਫ ਇਨਸਾਨ ਨੂੰ ਆਪੋਂ ਰਹਿਤਲ ਦੇ ਮਹਿਲ ਉਸਾਰਦਾ ਅਤੇ ਆਪੋਂ ਉਡਾ ਦਿੰਦਾ। ਪਹਿਲਾਂ ਉਹਨੂੰ ਚੁੱਕਦਾ ਅਤੇ ਫਿਰ ਉਹਨੂੰ ਉਡਾ ਦਿੰਦਾ। ਮੁੜ ਤੋਂ ਇਹ ਕੁਝ ਹੁੰਦਾ ਹੈ, ਮੁੜ ਤੋਂ ਇਹ ਕੁਝ ਆਉਂਦਾ, ਸ਼ੁਰੂ ਤੋਂ ਇਹ ਕੁਝ ਚੱਲਿਆ ਆ ਰਿਹਾ। ਇਸ ਲਈ ਹਯਾਤੀ ਵਿੱਚੋਂ ਮਾਂ ਨਹੀਂ ਲੱਭਣ ਦਾ ਸਿੱਟਾ ਕੁਝ ਵੀ ਨਹੀਂ ਹੈ। ਮੁਨੀਰ ਨਿਆਜ਼ੀ ਦੀ ਚਾਰ ਚੁੱਪ ਚੀਜ਼ਾਂ ਵਿੱਚ ਇਹ ਨਜ਼ਮ ਹੋਟਲ ਦਾ ਦਰਵਾਜ਼ਾ ਖੋਲ੍ਹ ਕੇ ਨਜ਼ਾਰਾ ਵੇਖੋ, ਆਦਮ ਨਹੀਂ ਕੋਈ ਜਾਨਵਰ ਸਨ, ਰੋਟੀਆਂ ਖਾਏ ਜਾਂਦੇ ਸਨ, ਰੋਲਾ ਪਾਏ ਜਾਂਦੇ ਸਨ। ਫਿਰ ਉਹ ਗੱਲ ਕਰਦੇ ਨਾ, ਗੋਲੀ ਦੀ ਅੱਗ ਉਹਦੇ ਅੰਦਰ ਸੀ, ਫਿਰ ਵੀ ਜ਼ਰਾ ਨਹੀਂ ਡਰਿਆ। ਗੋਲੀ ਦੀ ਅੱਗ ਉਸ ਦੇ ਅੰਦਰ ਸੀ, ਉਹਦੇ ਅੰਦਰ ਸੀ, ਫਿਰ ਵੀ ਜ਼ਰਾ ਨਹੀਂ ਡਰਿਆ। ਮਰਨ ਤੋਂ ਪਹਿਲਾਂ ਸਿਗਰਟ ਪੀਤਾ, ਫਿਰ ਆਰਾਮ ਨਾਲ ਮਰਿਆ। ਫਿਰ ਸੂਫੀਆਨਾ ਅਹਿਸਾਸ ਵੀ ਇਹਨਾਂ ਵਿੱਚ, ਜ਼ੁਲਮ ਨਫ਼ਰਤ ਇਨਸਾਫ਼ੀ ਤੋਂ ਪਾ ਕੇ ਇੱਕ ਅਜਿਹਾ ਸ਼ਹਿਰ ਆਬਾਦ ਕਰਨਾ ਚਾਹੁੰਦੇ ਨੇ ਜਿਹਦੇ ਵਿੱਚ ਪੰਛੀ ਪਿਆਰ ਦੇ ਗੀਤ ਗਾਉਣ, ਮਿੱਠੇ ਗੀਤ ਗਾਉਣ, ਅਮਨ ਦੀ ਘੁੱਗੀ ਕੂ ਕੂ ਕਰੇ, ਖੁਸ਼ੀਆਂ ਲੁੱਟੀਆਂ ਪਾਵਣ, ਹਾਸੇ ਨੱਚਣ ਖੇਡਣ, ਅਤੇ ਖਲੂਸ ਅਤੇ ਹਮਦਰਦੀ ਦੀ ਦੇਵੀ ਆਪਣੀ ਪੂਜਾ 'ਤੇ ਮਜਬੂਰ ਕਰੇ। ਇਸ ਲਈ ਉਹ ਕਹਿੰਦੇ ਨੇ ਜੀ, ਚਾਰ ਚੁੱਪ ਚੀਜ਼ਾਂ ਵਿੱਚ ਇਹ ਕਹਿੰਦੇ ਨੇ, ਜਿਵੇਂ ਅਜ਼ਲ ਤੋਂ ਇੰਝ ਹੀ ਚੁੱਪ ਨੇ ਗੁੰਬਦ ਪੱਕੀਆਂ ਥਾਵਾਂ ਦੇ, ਦਿਲ ਨੂੰ ਹੋਰ ਵੀ ਖਾਲੀ ਕਰਦੇ ਦਰ ਖਾਲੀ ਦਰਗਾਹਾਂ ਦੇ। ਵਿਛੋੜੇ ਦਾ ਹੁਸਨ ਦੀ ਵੀ ਉਹਨਾਂ ਨੇ ਗੱਲ ਕੀਤੀ ਹੈ, ਵਿਛੋੜੇ ਦਾ ਹੁਸਨ ਵੀ ਇਹਨਾਂ ਦੀ ਸ਼ਾਇਰੀ ਵਿੱਚ ਬੜੀ ਭਾਲ ਦੀ ਜਿੱਦੋ ਜਹਿਦ ਕੀਤੀ ਉਹਨਾਂ ਨੇ। ਸੂਫੀ ਦੀ ਵਾਰਦਾਤ ਨੂੰ ਵੀ ਬਿਆਨਿਆ ਹੈ, ਜਿਹੜੇ ਵਿਛੋੜੇ ਦੇ ਕਰਬ ਅਤੇ ਮਿਲਾਪ ਅਤੇ ਤਾਂਗ ਵਿਚਕਾਰ ਦੀ ਕੈਫੀਅਤ ਹੁੰਦੀ ਹੈ। ਇਹ ਕਰਬ ਫਿਤਰਤ ਨੂੰ ਵੀ ਸੰਜਿਆ ਕਰਦਾ ਹੈ। ਮੁਨੀਰ ਨਿਆਜ਼ੀ ਦੀ ਸ਼ਾਇਰੀ ਜਿਹੜੀ ਨਾ ਵਿਛੋੜੇ ਪਰ ਗੱਲਾਂ ਕਰਦੀ ਹੈ, ਸੂਫੀਆਂ ਨੂੰ ਵੀ ਕਿ ਜੀ, ਸੂਫੀਆਂ ਦੀ ਬਹੁਤੀ ਸ਼ਾਇਰੀ ਵਿਛੋੜੇ ਦੇ ਨੁਮਾਇੰਦੇ ਰਹਿ ਗਏ। ਸੂਫੀਆਂ ਦੇ ਡੈਫੀਨੇਟਲੀ, ਕਿਉਂਕਿ ਅੱਲਾ ਲੋਕ ਸਨ, ਉਹਨਾਂ ਨੂੰ ਅੱਲਾ ਦੀ ਯਾਦ ਦਾ, ਅੱਲਾ ਦੇ ਵਿਛੋੜੇ ਦਾ ਉਹਨਾਂ ਨੂੰ ਹੁੰਦਾ ਸੀ ਕਿ ਉਹ ਮਿਲਣਾ ਚਾਹੁੰਦੇ ਸਨ ਅੱਲਾ ਨੇ ਉਹਨਾਂ ਨੂੰ ਇਹ ਜ਼ਿੰਦਗੀ ਬੜੀ ਮੁਸ਼ਕਿਲ ਲੱਗਦੀ ਸੀ। ਅਤੇ ਇਹ ਅੰਦਾਜ਼ ਜਿਹੜਾ ਨਾ, ਹੀਰ ਵਾਰਿਸ ਸ਼ਾਹ ਅਤੇ ਗੁਲਾਮ ਫਰੀਦ ਦੀਆਂ ਕਾਫੀਆਂ ਵਿੱਚ ਹੈ। ਇਸ ਲਈ ਮੁਨੀਰ ਨਿਆਜ਼ੀ ਖਵਾਜਾ ਗੁਲਾਮ ਫਰੀਦ ਨੂੰ ਮਿਸਾਲ ਬਣਾ ਕੇ ਚਾਰ ਚੁੱਪ ਚੀਜ਼ਾਂ ਦਾ ਨਜ਼ਮ ਵੇਲ ਆਖਦੇ ਨਾ, ਜਿਹੜੀਆਂ ਥਾਵਾਂ ਸੂਫੀਆਂ ਜਾ ਕੇ ਲਈਆਂ ਮਲ, ਉਹ ਉਹਨਾਂ ਦੇ ਦਰਦ ਦੀ ਤਾਬ ਨਾ ਸਕੀਆਂ ਜਲ, ਇੱਕੋ ਕੂਕ ਫਰੀਦ ਦੀ ਸੰਜੇ ਕਰ ਗਈ ਥਲ। ਠੀਕ ਹੈ, ਰੋਹੜੀ ਦੇ ਸ਼ਾਇਰ ਸਨ, ਰੋਹੀ ਦੇ ਸ਼ਾਇਰ, ਰੁਮਾਨਵੀ ਪੱਖ ਵੀ ਇਹਨਾਂ ਦੀ ਹੁਣ ਸ਼ਾਇਰੀ ਵਿੱਚ ਸਾਨੂੰ ਵੇਖਣ ਨੂੰ ਲੱਭਦਾ। ਅਨਿਲ ਹੱਕ ਆ ਕੇ ਦਾਰ ਅਤੇ ਰਸਨ ਨੂੰ ਚੁੰਮ ਲੈਣਾ ਆਸ਼ਕਾਂ ਦਾ ਹੀ ਕੰਮ ਹੈ। ਅਨਿਲ ਆ ਕੇ ਦਾਰ ਅਤੇ ਰਸਨ ਨੂੰ ਚੁੰਮ ਲੈਣਾ ਆਸ਼ਕਾਂ ਦਾ ਹੀ ਕੰਮ ਹੈ, ਪਿਆਰ ਤੋੜ ਨਿਭਾਵਣ ਲਈ ਫਾਂਸੀ 'ਤੇ ਝੋਲ ਜਾਣਾ ਹਾਰੀ ਸਾਰੀ ਦਾ ਕੰਮ ਨਹੀਂ ਹੈ। ਸਬਕ ਸਾਨੂੰ ਮੁਨੀਰ ਨਿਆਜ਼ੀ ਕੋਲ ਵੀ ਲੱਭਦਾ ਹੈ। ਸਫ਼ਰ ਦੀ ਰਾਤ ਬਾਰੇ ਗੱਲ ਕਰਦੇ ਨਾ, ਕੁਝ ਉਂਝ ਵੀ ਰਾਹਾਂ ਔਖੀਆਂ ਸਨ, ਕੁਝ ਗੱਲ ਵਿੱਚ ਗਮ ਦਾ ਤੌਕ ਵੀ ਸੀ, ਕੁਝ ਸ਼ਹਿਰ ਦੇ ਲੋਕ ਵੀ ਜ਼ਾਲਮ ਸਨ, ਕੁਝ ਸਾਨੂੰ ਮਰਨ ਦਾ ਸ਼ੌਕ ਵੀ ਸੀ। ਫਿਰ ਇਹਦੇ ਬਾਰੇ ਨੈਕਸਟ ਆਉਂਦਾ ਜੀ, ਜ਼ਹੀਨ ਤਸੱਵਰ, ਡੈਫੀਨੇਟਲੀ ਜ਼ਹੀਨ ਮੁਸੱਵਰ ਵੀ ਸਨ, ਕਿਉਂਕਿ ਇਹਨਾਂ ਨੇ ਬੜੇ ਬੜੇ ਡਿਫਰੈਂਟ ਤਰੀਕੇ ਨਾਲ ਇਹਨਾਂ ਨੇ ਗੱਲਾਂ ਕੀਤੀਆਂ ਨੇ, ਤਸਵੀਰਾਂ ਬਣਾਈਆਂ ਨੇ, ਅਤੇ
ਇਹਨਾਂ ਦੀ ਉਹ ਤਸਵੀਰਾਂ ਨੇ ਕਿ ਉਹ ਨਜ਼ਮ ਆਪ ਗੱਲ ਕਰਦੀ ਹੈ, ਉਹ ਤਸਵੀਰਾਂ ਆਪ ਗੱਲਾਂ ਕਰਦੀਆਂ ਨੇ, ਸਾਹ ਲੈਂਦੀਆਂ ਨੇ। ਆਪਣੇ ਅੰਦਰ ਕਈ ਅਣਡਿੱਠੀਆਂ ਤਸਵੀਰਾਂ ਵੀ ਬਣਾਉਣ ਦੇ ਕਾਦਰ ਨਜ਼ਰ ਆਉਂਦੇ ਨੇ। ਫਿਰ ਇਹਨਾਂ ਨੇ ਰਸਤਾ ਦੱਸਣ ਵਾਲੇ ਤਾਰੇ ਵਿੱਚ ਦੱਸਿਆ ਜੀ, ਦੋ ਤਾਰੇ ਮੇਰੇ ਸੱਜੇ ਖੱਬੇ, ਇੱਕ ਤਾਰਾ ਮੇਰੇ ਅੱਗੇ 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 ਵਾਲਾ ਤਾਰਾ ਮੈਨੂੰ ਇੱਕ ਦੀਵਾਰ ਜਿਹਾ ਲੱਗੇ, ਇੱਕ ਤਾਰਾ ਮੇਰੇ ਹੋਸ਼ ਤੋਂ ਪਿਛਲੀਆਂ ਕਾਲਕਾਂ ਅੰਦਰ ਜਗੇ, ਪਿਛਲੀਆਂ ਕਾਲਕਾਂ ਅੰਦਰ ਜਗੇ। ਠੀਕ ਹੈ, ਮੁਨੀਰ ਨਿਆਜ਼ ਜੀ ਨੇ ਰਸਤਾ ਦੱਸਣ ਵਾਲੇ ਤਾਰੇ ਵਿੱਚ ਦੋ ਤਰਫਾ ਦੇ ਫਿਜ਼ਾਈ ਪਹਿਲੂਆਂ ਨਜ਼ਮ ਅਤੇ ਸ਼ਮਸ ਦਾ ਜ਼ਿਕਰ ਕੀਤਾ ਹੈ। ਉਹ ਨਜ਼ਮਨਾਮਾ ਵੀ ਵਿੱਚ ਕਹਿੰਦੇ ਨੇ, ਉਹਦੀਆਂ ਅੱਖਾਂ ਵਰਗੇ ਤਾਰੇ ਸ਼ਾਮ ਪਈ ਨੇ ਚਮਕੇ ਤਾਰੇ। ਅਤੇ ਸ਼ਮਸਨਾਮਾ ਵਿੱਚ ਵੀ ਇਹਨਾਂ ਨੇ ਗੁਜ਼ਰੀ ਰਾਤ 'ਤੇ ਦੱਸਿਆ ਸੂਰਜ ਫੁੱਲਾਂ ਵਰਗਾ ਰੰਗਲਾ ਸੂਰਜ। ਫਿਰ ਤਸ਼ਬੀਹਾਂ ਅਤੇ ਇਸ਼ਤਿਹਾਰਾਂ ਦੀ, ਇਸ ਤਸ਼ਬੀਹਾਂ ਅਤੇ ਇਸ਼ਤਿਹਾਰਾਂ ਹਰ ਸ਼ਾਇਰ ਹੀ ਕਰਦਾ ਹੈ। ਅਤੇ ਇਹਨਾਂ ਨੇ ਵੀ ਮੁਨਫਰਿਦ ਤਸ਼ਬੀਹਾਂ ਅਤੇ ਇਸ਼ਤਿਹਾਰਾਂ ਵਰਤੀਆਂ, ਕਿਸੇ ਦੇ ਰੰਗ ਅਪਣਾਉਣ, ਇਹਨਾਂ ਨੇ ਕਿਸੇ ਦੇ ਰੰਗ ਨਹੀਂ ਅਪਣਾਇਆ, ਇਹਨਾਂ ਨੇ ਆਪਣੀ ਮੁਖਤਲਿਫ ਅਤੇ ਪਹਿਚਾਣ ਬਣਾਈ ਹੈ ਅਤੇ ਪੜ੍ਹਨ ਵਾਲਾ, ਇਹਨਾਂ ਦੇ ਰੰਗ ਭੜਕੀਲੇ ਅਤੇ ਸ਼ੌਕ ਨੇ ਅਤੇ ਪੜ੍ਹਨ ਵਾਲਾ ਇੱਕ ਲੰਮੇ ਵਿੱਚ ਉਹਦੇ ਜਾਦੂ ਦਾ ਸ਼ਿਕਾਰ ਹੋ ਜਾਂਦਾ, ਅਸੀਰ ਹੋ ਜਾਂਦਾ। ਜੇ ਵੇਖੋ ਐਗਜ਼ਾਮਪਲ ਕਿਹੜੀ ਹੈ ਜੀ, ਮੁੱਖੜਾ ਫੁੱਲ ਗੁਲਾਬ ਦਾ ਅਤੇ ਚਾਨਣ ਵਰਗੀ ਅੱਖ, ਬੱਦਲ ਚੇਤ ਵਿਸਾਖ ਦਾ, ਐਸ ਕੁੜੀ ਦਾ ਲੱਕ। ਬੜੇ ਡਿਫਰੈਂਟ ਅਤੇ ਨਵੇਕਲੇ ਅੰਦਾਜ਼, ਯੂਨੀਕ ਅੰਦਾਜ਼ ਇਹਨਾਂ ਨੇ ਅਪਣਾਇਆ। ਫਿਰ ਗਜ਼ਲ ਵੀ, ਗਜ਼ਲ ਵਰਗਾ ਸਵਾਦ ਵੀ ਆਉਂਦਾ ਹੈ, ਪਿਆਰ ਕਰਨ ਤੋਂ ਕਾਫੀ ਪਹਿਲੇ ਕਿੰਨੀ ਸੋਹਣੀ ਲੱਗਦੀ ਸੀ, ਆਪਣੇ ਮਰਨ ਤੋਂ ਕਾਫੀ ਪਹਿਲੇ ਕਿੰਨੀ ਸੋਹਣੀ ਲੱਗਦੀ ਸੀ। ਫਿਰ ਇਹਨਾਂ ਲੋਕ ਗੀਤਾਂ ਦਾ ਵੀ ਧੁਨ ਅਪਣਾਈ ਹੈ, ਉੱਚੀਆਂ ਮਕਾਨਾਂ ਦੀਆਂ ਰੰਗਲੀਆਂ ਬਾਰੀਆਂ ਨੇ, ਰਾਤ ਦੇ ਸ਼ਿਕਾਰੀਆਂ ਨੇ ਜ਼ੁਲਫਾਂ ਖਿਲਾਰੀਆਂ ਨੇ, ਰਹਿੰਦਾ ਹੈ ਜ਼ਮੀਨ ਉੱਤੇ ਚੰਨ ਨਾਲ ਯਾਰੀਆਂ ਨੇ, ਦਿਲ ਬੇਈਮਾਨ ਦੀਆਂ ਲੰਮੀਆਂ ਉਡਾਰੀਆਂ ਨੇ। ਪੁਰਾਣੀਆਂ ਗੱਲਾਂ ਵਿੱਚ ਇਹਨਾਂ ਨੇ ਵੇਖੋ ਕਿਸੇ ਰਿਧਮ ਵਿੱਚ ਹੈ ਨਾ, ਇਹੀ ਲੋਕ ਗੀਤਾਂ ਦਾ ਵੀ ਰਿਧਮ ਹੁੰਦਾ ਹੈ, ਮਾਈਏ ਟੱਪੇ ਦਾ ਰਿਧਮ ਹੁੰਦਾ ਹੈ, ਅਤੇ ਉਹ ਰਿਧਮ ਇਹਨਾਂ ਨੇ ਅਪਣਾਇਆ ਹੈ। ਫਿਰ ਨਵੀਂ ਜਹਾਨ ਦਾ ਖੋਜੀ ਵੀ ਹੈ ਇਹਨਾਂ ਨੇ, ਹਸਾਸ ਤਬੀਅਤ ਹੈ ਅਤੇ ਉਹਨਾਂ ਨੇ ਜੀਵਨ ਦਾ ਨਵੇਂ ਜੀਵਨ ਦਾ ਸ਼ਔਰ ਦਿੱਤਾ ਹੈ। ਉਹਨੂੰ ਪੁਰਅਮਨ ਜਹਾਨ ਦਾ ਖੋਜੀ ਵੀ ਕਿਹਾ ਜਾਂਦਾ ਹੈ, ਜਿੱਥੇ ਅਮਨ ਦੀ ਦੇਵੀ ਦੀ ਪੂਜਾ ਹੋਵੇ ਅਤੇ ਕੋਈ ਤਕਲੀਫ ਕੋਈ ਪਰੇਸ਼ਾਨੀ ਨਾ ਹੋਵੇ, ਇਹ ਨਵੇਂ ਜਹਾਨ ਦਾ ਖੋਜੀ। ਜਿਵੇਂ ਉਹਨਾਂ ਨੇ ਪਹਿਲੇ ਸੂਫੀਆਂ ਦੇ ਟਾਈਮ ਦੇ ਕਿਹਾ ਜੀ, ਹੁਣ ਉਹ ਵਾਲਾ ਸ਼ਹਿਰ ਆਬਾਦ ਕਰਨਾ ਚਾਹੁੰਦੇ ਨੇ ਜਿਹਦੇ ਵਿੱਚ ਮੌਤ ਵੀ ਨਾ ਆਵੇ, ਕੋਈ ਤਕਲੀਫ ਕੋਈ ਪਰੇਸ਼ਾਨੀ ਨਾ ਹੋਵੇ, ਅਤੇ ਇਹੀ ਗੱਲ ਇਹਨਾਂ ਨੇ ਇੱਥੇ ਕਹੀ ਹੈ। ਫਿਰ ਇਹਦੇ ਬਾਰੇ ਜੀ ਇਸ ਫਲਸਫਿਆਨਾ ਸੋਚ ਵੀ ਹੈ, ਆਪਣੇ ਹੀ ਡਰ ਤੋਂ ਜੁੜੇ ਹੋਏ ਨਾ, ਸ਼ਹਿਰ ਦੇ ਮਕਾਨ ਵਿੱਚ ਇਹਨਾਂ ਨੇ ਗੱਲ ਕੀਤੀ ਸੋਚਣ ਦੀ ਸਜ਼ਾ, ਅਤੇ ਜਦੋਂ ਜੰਗਲ ਵਿੱਚ ਵਗੈਰਾ ਵੇਖੀਆਂ ਜਾਂਦੀਆਂ ਨੇ ਅਤੇ ਤਾਂ ਇਹਨਾਂ ਨੇ ਗੱਲ ਕੀਤੀ, ਮਤਲਬ ਫਿਲੋਸੋਫਿਕਲ ਸੋਚ ਸੀ, ਜੰਗਲ ਨੂੰ ਛੱਡ ਕੇ ਤਹਿਜ਼ੀਬ ਦੀ ਜ਼ਿੰਦਗੀ ਅਪਣਾਉਣ ਤੋਂ ਬਾਅਦ ਇਨਸਾਨ ਦੁਬਾਰਾ ਜੰਗਲ ਦੀ ਲਾਕਾਨੂੰਨੀਅਤ ਦਾ ਸ਼ਿਕਾਰ ਹੈ। ਇਹਨੂੰ ਵੇਖ ਕੇ ਮੁਨੀਰ ਸਹਿਮ ਰਿਹਾ ਹੈ, ਉਹਨੇ ਸ਼ੇਰ ਚੀਤੇ ਬਗਲੇ ਅਤੇ ਸੱਪ ਵਗੈਰਾ ਨੂੰ ਜ਼ਾਲਿਮ ਜਾਬਿਰ ਅਤੇ ਆਮਰਦ ਦੇ ਰੂਪਾਂ ਲਈ ਵਰਤਿਆ ਹੈ। ਗਮ ਦਾ ਅੰਸਰ ਵੀ ਹੈ ਕਿ ਗਮ ਦੀ ਸ਼ਾਇਰੀ ਹੈ, ਪਰੇਸ਼ਾਨੀ ਜੇ ਜੇ ਵੇਲਾ ਸੀ ਤਾਂ ਗਮ ਤੋਂ ਹੋਏਗਾ, ਅਤੇ ਗਮ ਦੀ ਸਾਰੀ ਸ਼ਾਇਰੀ ਹੈ ਜੀ, ਹਰ ਸ਼ਾਖ ਕੰਬ ਰਹੀ ਹੈ, ਥੋੜ੍ਹੀ ਦੇਰ ਪਹਿਲੇ ਇੱਥੇ ਰੰਗ ਦਾ ਪੰਛੀ ਬੈਠਾ ਗਾ ਰਿਹਾ ਸੀ, ਕਿਸੇ ਨੂੰ ਉਹਨੂੰ ਡਰਾ ਦਿੱਤਾ ਅਤੇ ਉੱਡ ਗਿਆ, ਹਰ ਸ਼ਾਖ ਉਹਦੇ ਉੱਡਣ ਦੇ ਭਾਰ ਨਾਲ ਕੰਬੀ ਸੀ, ਕੁਛ ਦੇਰ ਇੰਝ ਹੀ ਕੰਬਦੀ ਵੀ ਰਹੇਗੀ। ਠੀਕ ਹੈ, ਫਿਰ ਇਹਨਾਂ ਨੇ ਸ਼ਾਇਰੀ ਵਿੱਚ ਡਰ ਅਤੇ ਖੌਫ ਦਾ ਜਿਹੜਾ ਪਹਿਲੂ ਇਸਤੇਮਾਲਿਆ ਹੈ, ਪਰਛਾਵਾਂ ਜਿਹੜਾ ਡਰ ਅਤੇ ਖੌਫ ਦਾ, ਉਹ ਕੀ ਹੈ ਜੀ, ਲੇਕਿਨ ਇਹ ਕਹਿਣਾ ਕਿ ਇਹ ਸਿਰਫ ਡਰ ਅਤੇ ਖੌਫ ਦੀ ਸ਼ਾਇਰੀ ਹੈ, ਇਹ ਨਾਇਨਸਾਫ਼ੀ ਹੈ, ਕਿਉਂਕਿ ਇਹਨਾਂ ਨੇ ਸਿਰਫ ਡਰ ਅਤੇ ਖੌਫ ਨੂੰ ਨਹੀਂ ਅਪਣਾਇਆ, ਇਹਨਾਂ ਨੇ ਬੜੀ ਸਿੰਬੋਲਿਕ ਵੈਲਿਊ ਪੈਦਾ ਕੀਤੀ ਹੈ, ਬੜਾ ਦੱਸਿਆ ਹੈ ਕਿ ਡਰ ਅਤੇ ਖੌਫ ਨੂੰ ਕਿਵੇਂ ਇਹਨਾਂ ਨੇ ਜ਼ੁਲਮ ਅਤੇ ਤਕਲੀਫਾਂ ਵਾਸਤੇ ਰਿਲੇਟ ਕੀਤਾ ਹੈ, ਇਹਨਾਂ ਨੇ ਆਪਣੇ ਜਜ਼ਬਿਆਂ ਨੂੰ ਦਾ ਇਜ਼ਹਾਰ ਕੀਤਾ ਹੈ, ਜੇ ਉਹ ਡਰਪੋਕ ਤਕਲੀਫਾਂ ਰਾਤ ਦੇ ਅੰਧੇਰੇ ਵਿੱਚ, ਖੌਫ ਅਤੇ ਪਰਛਾਵੇਂ ਵਿੱਚ ਆਪਣੇ ਅੰਦਰ ਨੇ ਅਤੇ ਜਜ਼ਬੇ ਨੂੰ ਸੁਧਾਰਿਆ ਹੈ, ਆਪਣੇ ਅੰਦਰ ਦੇ ਜਜ਼ਬੇ ਨੂੰ ਲੈ ਕੇ ਆਇਆ ਹੈ। ਜੇ ਉਹ ਡਰਪੋਕ ਹੁੰਦਾ ਤਾਂ ਡੈਫੀਨੇਟਲੀ ਚੁੜੈਲਾਂ ਅਤੇ ਬੁਲਾਵਾਂ ਤੋਂ ਗੱਲ ਨਾ ਕਰਦਾ, ਉੱਥੇ ਡਰ ਕੇ ਸਫ਼ਰ ਖਤਮ ਕਰ ਦਿੰਦਾ। ਪਰ ਇੱਕ ਬਹਾਦੁਰ ਸੋਜਵਾਨ ਹੈ, ਬਹਾਦੁਰ ਸੋਚ ਰੱਖਣ ਵਾਲਾ ਆਦਮੀ ਹੈ, ਜਿਹਨੇ ਰਾਤ ਦੇ ਹਨੇਰਿਆਂ ਵਿੱਚ ਆਪਣਾ ਸਫ਼ਰ ਜਾਰੀ ਰੱਖਿਆ ਹੈ,
ਤੇ ਕਿਸੇ ਚੀਜ਼ ਨੂੰ ਡਰਿਆ ਨਹੀਂ ਹੈ ਆਪਣੇ ਸ਼ਊਰ ਵਿੱਚ ਦਿਸਤੇ ਡਰ ਤੇ ਵਸਤੇ ਡਰ ਤੇ ਖੌਫ ਨਾਲ ਹਮ ਕਲਾਮ ਹੋ ਕੇ ਉਸਨੂੰ ਸ਼ਾਇਰੀ ਰੂਪ ਦਿੰਦਾ ਹੈ ਵਿਜ਼ਨ ਦਾ ਸ਼ਾਇਰ ਕਿਹਾ ਜਾ ਸਕਦਾ ਹੈ ਇਹਨੂੰ ਕਮਰਾਨ ਜਲਾਨੀ ਹੋਰਾਂ ਆਖਿਆ ਜੀ ਮੁਨੀਰ ਨਿਆਜ਼ੀ ਪਹਿਲਾ ਸ਼ਾਇਰ ਹੈ ਜਿਸ ਵਿੱਚ ਕਸ਼ਫ ਦੀ ਸ਼ਕਲ ਸਾਹਮਣੇ ਆਉਂਦੀ ਹੈ ਸ਼ਾਇਰ ਉਸ ਮੰਜ਼ਰ ਨੂੰ ਵੀ ਵੇਖ ਲੈਂਦਾ ਹੈ ਜਿਹੜਾ ਉਸ ਸਮੇਂ ਵਿੱਚ ਤਾਂ ਨਜ਼ਰ ਨਹੀਂ ਆਉਂਦਾ ਪਰ ਕੁਛ ਚਿਰ ਪਿੱਛੋਂ ਤਾਂ ਹਕੀਕਤ ਬਣ ਜਾਂਦਾ ਹੈ ਅਤੇ ਵਿਜ਼ਨ ਦਾ ਸ਼ਾਇਰ ਹੈ ਨਾ ਉਹਨੂੰ ਜਿਹੜਾ ਹੋਣ ਵਾਲੀ ਚੀਜ਼ ਹੈ ਉਹ ਪਹਿਲਾਂ ਤਾਂ ਲੋਕਾਂ ਨੂੰ ਨਹੀਂ ਦਿਸਦੀ ਜਦੋਂ ਉਹ ਹੋ ਰਹੀ ਹੁੰਦੀ ਤਾਂ ਹੀ ਦਿਸਦੀ ਹੈ ਨਾ ਪਹਿਲੇ ਵਿਜ਼ਨ ਦਾ ਸ਼ਾਇਰ ਵਿਜ਼ਨਰੀ ਕੁਆਲਿਟੀਜ਼ ਨੇ ਇਹਨਾਂ ਕੋਲ ਸੱਚ ਗੱਲ ਹੈ ਕਿ ਜਿਨ ਭੂਤ ਬੁਲਾਵਾਂ ਚੜੇਲਾ ਮੌਤ ਦੇ ਤਿਲਾ ਕਬਰਾਂ ਘੁੱਪ ਹਨੇਰਾ ਸ਼ਾਂ ਸ਼ਾਂ ਕਰਦੇ ਰੁੱਖ ਗਰਜ਼ ਹਰ ਮੰਜ਼ਰ ਕੋਲੋਂ ਡਰਦਾ ਨਹੀਂ ਸਗੋਂ ਸਫ਼ਰ ਜਾਰੀ ਰੱਖਣ ਦਾ ਦਰਸ ਦਿੰਦਾ ਹੈ ਅਤੇ ਮੁਸ਼ਕਲਾਂ ਨੂੰ ਪੈਰੀ ਹੇਠ ਰੋਲਦਾ ਹੈ ਜਿਵੇਂ ਉਹਨਾਂ ਨੇ ਕਿਹਾ ਜੀ ਚਾਰ ਚੁਪਚੀ ਸਮੇਂ ਮੈਨੂੰ ਜਿਹੜੀ ਧੁੰਨ ਲੱਗ ਜਾਂਦੀ ਫਿਰ ਨਾ ਉਸ ਤੋਂ ਹਟਦਾ ਮੈਂ ਰਾਤਾਂ ਵੀ ਵਿੱਚ ਵੀ ਸਫ਼ਰ ਮੈਂ ਸਫ਼ਰ ਹੈ ਮੈਨੂੰ ਦਿਨ ਵੀ ਟੁਰਦਿਆਂ ਕੱਟਦਾ ਮੈਨੂੰ ਜਿਹੜੀ ਧੁੰਨ ਲੱਗ ਜਾਂਦੀ ਫਿਰ ਨਾ ਉਸ ਤੋਂ ਹਟਦਾ ਮੈਂ ਰਾਤਾਂ ਵਿੱਚ ਵੀ ਸਫ਼ਰ ਹੈ ਮੈਨੂੰ ਦਿਨ ਵੀ ਟੁਰਦਿਆਂ ਕੱਟਦਾ ਮੈਂ ਫਿਰ ਇੱਕ ਵੇਲੇ ਕਹਿੰਦੇ ਨੇ ਦੂਜੀ ਥਾਂ 'ਤੇ ਕਹਿੰਦੇ ਨੇ ਜੀ ਸੁਖਰ ਦੁਪਹਿਰ ਨੂੰ ਜਾਂਦਿਆਂ ਜਾਂਦਿਆਂ ਸਗਰੀ ਸੁਖਰ ਦੁਪਹਿਰ ਨੂੰ ਜਾਂਦਿਆਂ ਜਾਂਦਿਆਂ ਜੇ ਕੋਈ ਪਿੱਛਾ ਬੁਲਾਵੇ ਪਿੱਛੋਂ ਬੁਲਾਵੇ ਪਿੱਛੇ ਮੁੜ ਕੇ ਕਦੇ ਨਾ ਵੇਖੋ ਲੱਖ ਮੰਤਾਂ ਪਾਵੇ ਆਪਣਾ ਸਫ਼ਰ ਜਾਰੀ ਰੱਖੋ ਇਹਨਾਂ ਦੇ ਉਨਵਾਨ ਵੀ ਬੜੇ ਮਜ਼ੇ ਦੇ ਰਹੇ ਨੇ ਜੀ ਜਦੋਂ ਜੰਗਲ ਵਿੱਚ ਵੂਹੂ ਸਫ਼ਰ ਦੀ ਰਾਹ ਇਹੋ ਜਿਹੇ ਬੜੇ ਯੂਨੀਕ ਨੇਮ ਰਹੇ ਨੇ ਚਾਰ ਚੁੱਪ ਚੀਜ਼ਾਂ ਅਤੇ ਡਿਫਰੈਂਟ ਸਟਾਈਲ ਇਹਨਾਂ ਨੇ ਅਪਣਾਇਆ ਫਿਰ ਇਖਤਸਾਰ ਇੱਕ ਸੋਹਣਾ ਸਲੂਕ ਹੈ ਕਿ ਜੀ ਛੋਟੀ ਗੱਲ ਮੁਖਤਸਰ ਗੱਲ ਇਹਨਾਂ ਨੇ ਕੀਤੀ ਹੈ ਹੁਣ ਅਸੀਂ ਅਖਤਤਾਮ ਵਾਰੀ ਆਪ ਰਹੇ ਨਾ ਛੋਟੀ ਗੱਲ ਹੈ ਛੋਟੇ ਛੋਟੇ ਇਹਨਾਂ ਦੇ ਇਨਵਾਨ ਵੀ ਨੇ ਛੋਟੇ ਛੋਟੇ ਇਹਨਾਂ ਦੇ ਮੈਸੇਜਿਸ ਮਿਲਦੇ ਨੇ ਜਿੱਦਤ ਹੈ ਇਨਫਰਾਦੀਅਤ ਹੈ ਨਵੇਂ ਨਵੇਂ ਮਜ਼ਮੂਨ ਪਹਿਲੀ ਵਾਰ ਇਹਨਾਂ ਨੇ ਮੁਤਾਰਿਫ ਕਰਾਏ ਨੇ ਇੱਕ ਇੱਕ ਦੋ ਦੋ ਤਿੰਨ ਤਿੰਨ ਮਿਸਰਿਆਂ ਦੀਆਂ ਨਜ਼ਮਾਂ ਵਿੱਚ ਨੇ ਵੀ ਨੇ ਅਤੇ ਲੰਮੇ ਚੌੜੇ ਮਜ਼ਮੂਨਾਂ ਨੂੰ ਕਮਾਲ ਸ਼ੌਰੀ ਤਜਰਬਾ ਕਾਰੀ ਦਾ ਸਮੋਇਆ ਹੈ ਨਜ਼ਮ ਇੱਕ ਹਕੀਕਤ ਇਹ ਵੀ ਸੱਚ ਹੈ ਵਿਛੜਨ ਵੇਲੇ ਦੁੱਖ ਵੀ ਕਾਫੀ ਹੁੰਦਾ ਹੈ ਹੁਣ ਚਾਰ ਚੁੱਪ ਚੀਜ਼ਾਂ ਦੀਆਂ ਨਜ਼ਮਾਂ ਨੇ ਇੱਕ ਹਕੀਕਤ ਵੀ ਨਜ਼ਮ ਹੈ ਚਾਰ ਚੁੱਪ ਚੀਜ਼ਾਂ ਦੀ ਹੁਣੀ ਡਰਾਓ ਹੁਣੀ ਦਾ ਡਰ ਵੀ ਹੈ ਵਕਤ ਤੋਂ ਅੱਗੇ ਲੰਘਣ ਦੀ ਸਜ਼ਾ ਵੀ ਹੈ ਠੀਕ ਹੈ ਕੀ ਹੈ ਜੀ ਇੱਕ ਹਕੀਕਤ ਬਾਰੇ ਕਹਿੰਦੇ ਨੇ ਇਹ ਵੀ ਸੱਚ ਹੈ ਵਿਛੜਨ ਵੇਲੇ ਦੁੱਖ ਵੀ ਕਾਫੀ ਹੁੰਦਾ ਹੈ ਫਿਰ ਹੁਣੀ ਦਾ ਡਰ ਹੈ ਸਫ਼ਰਾਂ ਦੇ ਪਰਛਾਵੇਂ ਵਾਂਗੂ ਪਿੱਛੇ ਪਿੱਛੇ ਰਹਿੰਦਾ ਹੈ ਹੁਣੀ ਦਾ ਡਰ ਕਿ ਉਹ ਹੋ ਕੇ ਰਹਿੰਦਾ ਤਾਂ ਉਹ ਪਿੱਛੇ ਪਿੱਛੇ ਰਹਿੰਦਾ ਹੈ ਵਕਤ ਤੋਂ ਅੱਗੇ ਅੱਗੇ ਲੱਗਣ ਦੀ ਸਜ਼ਾ ਬੰਦਾ ਇਕੱਲਾ ਰਹਿ ਜਾਂਦਾ ਹੈ ਠੀਕ ਹੈ ਬਕੌਲ ਬਾਨੋ ਕੁਦਸੀਆ ਇਸ ਵੇਲੇ ਤੇਕਰ ਜੇ ਕਿਧਰੇ ਪੰਜਾਬੀ ਸ਼ਾਇਰੀ ਨੇ ਕੋਈ ਨਵਾਂ ਤਜਰਬਾ ਕੀਤਾ ਤਾਂ ਮੁਨੀਰ ਨਿਆਜ਼ੀ ਦੇ ਹੌਸਲੇ ਨੇ ਕੀਤਾ ਹੈ ਫਿਰ ਮੌਤ ਦੀ ਹਕੀਕਤ ਬਾਰੇ ਵੀ ਇਹਨਾਂ ਨੇ ਗੱਲ ਕੀਤੀ ਜੀ ਕਿਉਂਕਿ ਸੂਫੀਆਨਾ ਅਸੀਂ ਗੱਲ ਕੀਤੀ ਨਾ ਸੂਫੀਆਨਾ ਅਹਿਸਾਸ ਵੀ ਹੈ ਸੂਫੀਆਂ ਦਾ ਅਹਿਸਾਸ ਹੈ ਅਤੇ ਸੂਫੀਆਨਾ ਸੋਚ ਵੀ ਹੈ ਜੀ ਮੌਤ ਦੀ ਗੱਲ ਵੀ ਕੀਤੀ ਹੈ ਚਾਰ ਚੁੱਪ ਚੀਜ਼ਾਂ ਬਾਰੇ ਕਹਿੰਦੇ ਨੇ ਜੀ ਸਾਰੀ ਯਾਦ ਉਹਦੀ ਹੈ ਸਾਰੇ ਉਹਦੇ ਕਿੱਸੇ ਨੇ ਸੋਰੀ ਹਮ ਦੀ ਬਾਰੇ ਹੁਣ ਗੱਲ ਕਰੇ ਮੌਤ ਦੀ ਹੋ ਗਈ ਜੀ ਮੌਤ ਬਾਰੇ ਅਹਿਸਾਸ ਦੀ ਗੱਲ ਕੀਤੀ ਹੈ ਉਹਨਾਂ ਨੇ ਕਿਹਾ ਜੀ ਕੁੱਲੂ ਨਫਸਨ ਜ਼ਾਇਕਾਤੁਲ ਮੌਤ ਇਹਨਾਂ ਉਹਨਾਂ ਨੇ ਯਕੀਨ ਹੈ ਫਿਰ ਹਮ ਦੀ ਗੱਲ ਹੈ ਕਿ ਜੇ ਅੱਲਾਹ ਦੀ ਹਮਦੋ ਸਰਾਂ ਕੀਤੀ ਹੈ ਫਿਰ ਰਸੂਲੱਲਾ ਸੱਲੱਲਾਹੁ ਅਲੈਹਿ ਵਸੱਲਮ ਦੀ ਯਾਦ ਵਿੱਚ ਸ਼ਾਇਰੀ ਵੀ ਉਹਨਾਂ ਨੇ ਕੀਤੀ ਹੈ ਫਿਰ ਲੋਕ ਸਿਨਫਾਂ ਦੀ ਵਰਤਾਂ ਵੀ ਕੀਤੀਆਂ ਨੇ ਜਿਹੜੀ ਸਭ ਪਹਿਲਾਂ ਗੱਲ ਵੀ ਕੀਤੀ ਹੈ ਫਿਰ ਗਜ਼ਲ ਬਾਰੇ ਗੱਲ ਵੀ ਹੈ ਇਹ ਵੀ ਹੋ ਚੁੱਕੀ ਹੈ ਕਾਦੇ ਆਜ਼ਮ ਨੂੰ ਖਰਾਜ ਤਸੀਮ ਦੇ ਖਰਾਜੇ ਕੀਤੇ ਤੇ ਇਹਨਾਂ ਨੇ ਪੇਸ਼ ਕੀਤਾ ਹੈ ਅਤੇ ਇੱਕ ਕਲਾਪੇ ਦੇ ਸ਼ਾਇਰ ਵੀ ਸਨ ਇਹਨਾਂ ਦਾ ਮੁੱਢ ਕਲਾਪਾ ਹੈ ਜਿਹੜਾ ਰੂਪ ਉਹਨੇ ਅਪਣਾਇਆ ਅਤੇ ਪਾਕ ਪਤਨ ਦੇ ਪੁਰਾਣੇ ਮਕਾਨਾਂ ਮਜ਼ਾਰਾਂ ਕਬਰਿਸਤਾਨਾਂ ਜੰਗਲਾਂ ਬਾਜ਼ਾਰਾਂ ਅਤੇ ਉਹਨਾਂ ਦੇ ਵਸਨੀਕਾਂ ਦੀਆਂ ਜ਼ਿੰਦਗੀਆਂ ਵਿੱਚ ਵਿਖਾਲੀ ਦਿੰਦਾ ਹੈ ਇਕੱਲਾ ਇਕੱਲਾ ਬੰਦਾ ਰਹਿ ਜਾਂਦਾ ਅਤੇ ਜ਼ੁਬਾਨ ਦੀ ਅਸੀਂ ਗੱਲ ਕਰੀਏ ਤਾਂ ਜੀ ਮੁਨੀਰ ਨਿਆਜ਼ੀ ਕੋਲ ਜ਼ੁਬਾਨ ਉਹਦਾ ਮਸਲਾ ਨਹੀਂ ਉਹ ਲਫਜ਼ਾਂ ਦੇ ਪਿੱਛੇ ਨਿੱਠਿਆ ਹੈ ਨਹੀਂ ਬਲਕਿ ਉਸ ਨੇ ਆਪਣੇ ਅਹਿਸਾਸ ਨੂੰ ਦੂਜੇ ਤੇ ਕਰਾਪੜਨ ਲਈ ਲਫਜ਼ਾਂ ਦਾ ਵਕਤੀ ਸਹਾਰਾ ਦਰਿਆ ਪਾਰ ਕਰਨ ਲਈ ਕਸ਼ਤੀ ਵਾਂਗਰ ਇਸਤੇਮਾਲ ਕੀਤਾ ਹੈ ਠੀਕ ਹੈ ਵਹਿਮ ਨਾ ਰੱਖਿਆ ਜਾਨ ਦਾ ਨਾ ਦੁਨੀਆਂ ਦਾ ਗਮ ਫਿਕਰ ਨਾ ਫਾਕਾ ਹੋਰ ਦਾ ਤੇ ਕਲਮ ਕੱਲਾ ਦਮ ਸਾਦਾ ਸ਼ਾਇਰੀ ਕੀਤੀ ਹੈ ਠੀਕ ਹੈ ਮੁਨੀਰ ਨਿਆਜ਼ੀ ਬਾਰੇ ਦੂਜਿਆਂ ਦੀ ਕੀ ਗੱਲ ਹੈ ਜੀ ਬਾਨੋ ਕੁਦਸੀਆ ਕਹਿੰਦੇ ਨਾ
ਜਿਹੜੇ ਲੋਕ ਇਹ ਕਹਿੰਦੇ ਨੇ ਜੀ ਮਨੀ ਨਿਆਜ਼ੀ ਦੀ ਸ਼ਾਇਰੀ ਜਿਨ੍ਹਾਂ ਭੂਤਾਂ ਦੇ ਚੜੇਲਾਂ ਦੀ ਸ਼ਾਇਰੀ ਹੈ ਉਹ ਜਾਂ ਤਾਂ ਕੰਪਲੈਕਸ ਦਾ ਸ਼ਿਕਾਰ ਨੇ ਅਤੇ ਜਾਂ ਉਹ ਨਾਨੀ ਹੋਰਾਂ ਦੇ ਵੇਲੇ ਨਾ ਮਨੀ ਨਿਆਜ਼ੀ ਦੀ ਸ਼ਾਇਰੀ ਸ਼ਾਇਰੀ ਹੋਰਾਂ ਮਨੀ ਨਿਆਜ਼ੀ ਸ਼ਾਇਰੀ ਵਿੱਚ ਹੋਰਾਂ ਦੇ ਅਖਬਾਰ ਤੋਂ ਲੈ ਕੇ ਵਿੱਚ ਅੱਬੇ ਹੋਰਾਂ ਦੇ ਅਖਬਾਰ ਤੋਂ ਲੈ ਕੇ ਸਾਡੇ ਕਾਕੇ ਅਤੇ ਉਹਦੀ ਹੋਣ ਵਾਲੀ ਮੰਗ ਦੇ ਲੋਕਿਟ ਅਤੇ ਮੇਕਅਪ ਵੇਲੇ ਤੇਕਰ ਦੀਆਂ ਗੱਲਾਂ ਨੇ ਇਹ ਬੜੀ ਐਕਸਪਲੇਨੇਟਰੀ ਗੱਲ ਕੀਤੀ ਨਾ ਅਤੇ ਉਹਨੇ ਸਾਰੀਆਂ ਚੀਜ਼ਾਂ 'ਤੇ ਮਤਲਬ ਪੁਰਾਣੇ ਅਤੇ ਨਵੇਂ ਆਉਣ ਵਾਲੇ ਵਕਤ ਨੂੰ ਐਕਸਪਲੇਨ ਕੀਤਾ ਠੀਕ ਹੈ ਜੀ ਮੁਕਤੀ ਗੱਲ ਹੁਣ ਖੁਲਾਸਾ ਕਲਾਮ ਕੀ ਹੈ ਮੁਨੀਰ ਨਿਆਜ਼ੀ ਦਾ ਅੰਦਾਜ਼ ਬਹੁ ਪੱਖੀ ਹੈ ਉਹਦਾ ਸਫ਼ਰ ਹਯਾਤੀ ਦਾ ਸਫ਼ਰ ਹੈ ਸ਼ਾਇਰੀ ਵਿੱਚ ਮਾਜ਼ੀ ਹਾਲ ਅਤੇ ਮੁਸਤਕਬਿਲ ਦੀਆਂ ਹੱਦਾਂ ਨੂੰ ਛੂੰਹਦਾ ਹੈ ਹਕੀਕਤ ਦਾ ਖਿਲਾਰ ਦਿੰਦਾ ਹੈ ਬੇਦਾਰ ਅਹਿਸਾਸ ਨੂੰ ਮੁਨੀਰ ਵਾਂਗਰ ਬੇਦਾਰੀ ਸਮਝ ਸਕਦਾ ਹੈ ਠੀਕ ਹੈ ਅਹਿਸਾਸ ਨੂੰ ਬੇਦਾਰ ਕਰਦਾ ਹੈ ਉਹ ਇੱਕ ਪਲ ਵਿੱਚ ਹਜ਼ਾਰ ਮੰਜ਼ਰ ਵਿਖਾ ਦਿੰਦਾ ਹੈ ਹਜ਼ਾਰ ਲਿਖਤਾਂ ਵਿੱਚ ਉਹਨਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ ਇਕੱਲੇ ਆਦਮ ਤੋਂ ਲੈ ਕੇ ਆਦਮੀਆਂ ਦੇ ਦਰਮਿਆਨ ਇਕਲਾਪੇ ਅਤੇ ਹਰ ਕਿਸਮ ਦੀ ਤਨਹਾਈ ਦਾ ਤਜਰਬਾ ਕੀਤਾ ਹੈ ਅਤੇ ਤਜਰਬੇ ਦੇ ਨਤੀਜੇ ਦੀ ਉਹ ਖੁਦ ਖੁਦ ਇਹਨਾਂ ਨੇ ਤਜਰਬਾ ਆਪਣੀ ਨਜ਼ਮਾਂ ਵਿੱਚ ਲਿਖਿਆ ਹੈ ਅਤੇ ਇਹਦੇ ਬਾਰੇ ਇੱਕੋ ਗੱਲ ਆਖਰੀ ਉਹਨਾਂ ਦਾ ਕੀ ਜੀ ਸ਼ੇਰ ਹੈ ਹੋਰ ਅੱਗੇ ਜਾਣ ਦੀ ਖਵਾਹਿਸ਼ ਕਿ ਇੱਥੇ ਨਹੀਂ ਉਹ ਹਰਕਤ ਦਾ ਸ਼ਾਇਰ ਹੈ ਕਿ ਹਰਕਤ ਵਿੱਚ ਬਰਕਤ ਹੈ ਅਜੇ ਤਾਂ ਮੈਂ ਦਰਵਾਜ਼ਾ ਖੋਲ੍ਹਣਾ ਆਖਰ ਦੀਆਂ ਆਵਾਜ਼ਾਂ ਦਾ ਆਖਰ ਤੱਕ ਪੈਦਾਇਸ਼ ਤੋਂ ਲੈ ਕੇ ਇਨਸਾਨ ਦੀ ਜਦੋਂ ਇਸ ਹਯਾਤੀ ਦੀ ਜ਼ਿੰਦਗੀ ਦਾ ਸ਼ੁਰੂਆਤ ਹੋਈਆਂ ਨੇ ਉਸ ਤੋਂ ਲੈ ਕੇ ਆਖਰੀ ਵੇਲੇ ਤੱਕ ਇਹ ਗੱਲ ਕਰ ਦੇਣਾ ਠੀਕ ਹੈ ਮੁਨੀਰ ਨਿਆਜ਼ੀ ਬਾਰੇ ਇੰਨਾ ਹੀ ਸੀ ਕੋਈ ਕੁਐਸਚਨ ਹੋਵੇ ਤਾਂ ਡੂ ਲੈਟ ਮੀ ਨੋ ਥੈਂਕ ਯੂ ਸੋ ਮਚ ਅੱਲਾ ਹਾਫਿਜ਼